ਜਿੰਨਾ ਚਿਰ ਗੱਲ ਚੱਲੂਗੀ ਗੱਲ ਪੱਕੀ ਆ, ਰੂਹ ਕੰਬੀ ਜਾਊਗੀ, ਗੱਲ ਮੇਰੇ ਪਿਆਰ ਦੀ ਆ, ਥਾਮ ਲਈ ਗੱਲ ਆ, ਗੱਲ ਲੰਬੀ ਜਾਊਗੀ। ਸ਼ੁਰੂ ਸ਼ੁਰੂ ਵਿੱਚ ਝੱਕ ਦੇ, ਫਿਰ ਗੱਲਾਂ ਬੇਸ਼ੁਮਾਰੀਆਂ, ਫਿਰ ਪਤਾ ਹੀ ਲੱਗਿਆ ਕਦ ਅੱਖਾਂ ਦੋ ਦੋ ਚਾਰ ਹੋਈਆਂ, ਚਿਹਰੇ ਤੇ ਹਾਸਾ ਰਹਿਣ ਲੱਗਾ, ਦੁੱਖਾਂ ਨੂੰ ਭੁੱਲੀ ਫਿਰਦੇ ਸੀ, ਇੱਕ ਦੂਜੇ ਤੇ ਇੱਕ ਤੋਂ ਵੱਧ ਕੇ ਆਪਾਂ ਡੁੱਲੇ ਫਿਰਦੇ ਸੀ। ਪਹਿਲਾਂ ਚੈਟ ਕੀਤੀ, ਫਿਰ ਕੋਲ ਤੇ ਆ ਗਈ, ਫਿਰ ਆ ਗਈ ਵੀਡੀਓ ਕਾਲਾਂ, ਗੱਲ ਇੰਨੀ ਅੱਗੇ ਵੱਧ ਗਈ ਨਾ ਰੱਖੀ ਬੈਠੇ ਸੀ ਬਾਲਾਂ, ਫਿਰ ਲਵ ਯੂ ਮੈਸੇਜ ਹੋਣ ਲੱਗਾ, ਨੀਂਦਾਂ ਨਾਲ ਮੈਂ ਲੈਣ ਪਾਲਿਆ, ਇਸ਼ਕ ਤੋਂ ਦੂਰ ਰਹਿਣ ਵਾਲੇ ਨੇ ਇਸ਼ਕ ਦੇ ਵਿੱਚ ਹੀ ਪੈਰ ਪਾਲਿਆ, ਫਿਰ ਕਿੱਥੇ ਰਿਹਾ ਜਾਂਦਾ ਸੀ, ਮੈਂ ਫੜਿਆ ਸਪਲੈਂਡਰ ਉਹਦੇ ਸ਼ਹਿਰ ਪਾਲਿਆ, ਮੁਲਾਕਾਤਾਂ ਹੋਈਆਂ ਬਾਤਾਂ ਹੋਈਆਂ, ਦਿਲ ਦੀਆਂ ਗੱਲਾਂ ਦਿਲ ਚੋਂ ਹੌਲੀ ਹੌਲੀ ਕੱਢਦੇ, ਰੱਬਾ ਕਦੇ ਵੱਖ ਨਾ ਕਰੇ, ਰੱਬ ਅੱਗੇ ਝੋਲੀ ਅੜਦੇ ਰਹੇ, ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ, ਦਿਨੋਂ ਦਿਨ ਅੱਗੇ ਵੱਧਦੇ ਰਹੇ। ਫਿਰ ਉਹ ਟਾਈਮ ਆ ਗਿਆ ਜਦੋਂ ਇੱਕ ਦੂਜੇ ਪਿੰਡ ਰਹਿਣਾ ਔਖਾ ਹੋ ਜਾਂਦਾ, ਇੱਕ ਦੂਜੇ ਦੇ ਸਾਥ ਨਾਲ ਹਰ ਕੰਮ ਸੌਖਾ ਹੋ ਜਾਂਦਾ, ਫਿਰ ਕੁਝ ਚਿਰ ਉਹਦੇ ਨਾਲ ਗੱਲ ਹੀ ਨਹੀਂ ਹੋਈ, ਪਤਾ ਲੱਗਦਾ ਕਿ ਉਹਦਾ ਰੋਕਾ ਹੋ ਜਾਂਦਾ, ਮੇਰੇ ਨਾਲ ਵੀ ਧੋਖਾ ਹੋ ਜਾਂਦਾ। ਫਿਰ ਜੋ ਜੋ ਹੋਇਆ ਨਾਲ ਮੇਰੇ, ਮੈਂ ਔਖਾ ਸੌਖਾ ਸਹਿ ਗਿਆ, ਹੋਰਾਂ ਵਾਂਗੂ ਮੇਰੀ ਜਾਣ ਗਈ, ਕੋਈ ਆ ਕੇ ਤੀਜਾ ਲੈ ਗਿਆ, ਮੈਂ ਉਹਨੂੰ ਮਾੜੀ ਕਿਉਂ ਆਖਾਂ, ਹੋਇਆ ਜੋ ਲਿਖਿਆ ਕਿਸਮਤ ਵਿੱਚ ਸੀ ਉਹ, ਮੇਰੇ ਪੱਲੇ ਬਸ ਮੁਹੱਬਤ ਆਈ ਹਿੱਸੇ ਜਿਹਦੇ ਮੁੰਡਾ ਵਿੱਚ ਸੀ ਉਹ, ਤੇ ਹੱਸਦੇ ਵੱਸਦੇ ਚਿਹਰੇ ਨੇ ਉਦੋਂ ਜਕਦਮ ਹੋਕਾ ਲਿੱਤਾ ਸੀ, ਰੋਣਾ ਮੇਰਾ ਬਣਦਾ ਸੀ, ਉਹਨੇ ਸ਼ੋਕ ਹੀ ਏਡਾ ਦਿੱਤਾ ਸੀ। ਘੱਟ ਨਿਭਦੇ ਨੇ ਅੱਜ ਕੱਲ੍ਹ ਰਿਸ਼ਤੇ, ਘੱਟ ਨਿਭਦੇ ਨੇ ਅੱਜ ਕੱਲ੍ਹ ਰਿਸ਼ਤੇ, ਬਹੁਤੇ ਲਾਰੇ ਹੁੰਦੇ ਨੇ, ਮੈਨੂੰ ਉਦੋਂ ਯਕੀਨ ਹੋਇਆ ਸੀ ਕਿ ਹੰਝੂ ਸੱਚੀ ਖਾ ਰਹੇ ਹੁੰਦੇ, ਮੈਨੂੰ ਉਦੋਂ ਯਕੀਨ ਹੋਇਆ।